ਇਹ ਖੰਘ ਜਿਹੜੀ ਆ, ਖੰਘ ਨੇ ਵੀ ਬਹੁਤ ਦੁਨੀਆ ਦੁਖੀ ਕੀਤੀ ਪਈ ਆ। ਅਤੇ ਖੰਘ ਦੇ ਲਈ ਵੀ ਬੜੇ ਲੋਕ ਜਿਹੜੇ ਬੜੇ ਡਾਕਟਰਾਂ ਕੋਲ ਘੁੰਮਦੇ ਰਹਿੰਦੇ ਆ ਅਤੇ ਆਰਾਮ ਨਹੀਂ ਆਉਂਦਾ। ਤੋ ਖੰਘ ਜਿਸ ਵੇਲੇ ਸ਼ੁਰੂ ਹੋਵੇ, ਕਿਸੇ ਨੂੰ ਸੁੱਕੀ ਖੰਘ ਆ ਰਹੀ ਗਲੇ ਦੇ ਵਿੱਚੋਂ ਬੜੀ ਜ਼ੋਰ ਦੀ, ਤਾਂ ਉਸ ਵੇਲੇ ਐਕੋਨਾਈਟ ਦਵਾਈ ਜਿਹੜੀ ਬਹੁਤ ਵਧੀਆ ਦਵਾਈ ਆ। ਡਰੋਸਰਾ ਦਵਾਈ ਜਿਹੜੀ ਗਿਣੀ ਜਾਂਦੀ, ਕੁੱਤਾ ਖੰਘ ਆਉਂਦੀ ਹੋਵੇ ਤਾਂ ਕਿਤੇ ਸਾਹ ਹੀ ਨੀਲਾ ਹੋ ਜਾਂਦਾ ਬੰਦੇ ਦਾ ਖੰਘ ਦੇ ਦਾ। ਕੋਰੋਲੀਅਮ ਆਰ ਜਿਹੜੀ ਦਵਾਈ ਆ ਉੱਥੇ ਵਰਤੀ ਜਾਂਦੀ ਹੈ ਖਾਂਸੀ ਦੇ ਲਈ। ਵੈਸੇ ਖੰਘ ਦੀਆਂ ਦਵਾਈਆਂ ਦੇ ਵਿੱਚ ਜਿਹੜੀਆਂ ਕਾਮਨ ਦਵਾਈਆਂ 'ਚੋਂ ਆ ਜਾਂਦੀਆਂ, ਉਹਦੇ 'ਚ ਬੈਲਾਡੋਨਾ, ਬਰਾਇਓਨੀਆ, ਐਂਟਮਟਾਟ, ਇਹ ਵਾਲੀਆਂ ਦਵਾਈਆਂ ਆ ਜਾਂਦੀਆਂ। ਬਾਕੀ ਇਹ ਜਿਹੜੀਆਂ ਪਹਿਲਾਂ ਦੱਸੀਆਂ ਮੈਂ ਰੇਅਰ ਦਵਾਈਆਂ, ਈਪੀਕਾਕ ਜਿਹੜੀ ਦਵਾਈ ਹੈਗੀ ਆ, ਫਾਸਫੋਸ ਜਿਹੜੀ ਦਵਾਈ ਹੈਗੀ ਆ, ਇਹ ਦਵਾਈਆਂ ਵੀ ਜਿਹੜੀਆਂ ਖੰਘ ਦੀ ਦਵਾਈ ਤੁਸੀਂ ਦੇ ਸਕਦੇ ਆ। ਇਹਦੇ ਨਾਲ ਬਾਇਓਕੈਮਿਕ ਨੰਬਰ 6 ਜਿਹੜਾ ਉਹ ਦਿੱਤਾ ਜਾਂਦਾ, ਅਤੇ ਇਸ ਦੇ ਨਾਲ ਹੀ ਤੁਸੀਂ ਕਫ ਸਿਰਪ ਜਿਹੜਾ ਉਹ ਯੂਜ਼ ਕਰ ਸਕਦੇ ਆ। ਕਫ ਸਿਰਪ ਅਲੱਗ ਤਰ੍ਹਾਂ ਦੇ ਅਲੱਗ ਕੰਪਨੀਆਂ ਦੇ ਆਉਂਦੇ ਹੈਗੇ ਆ। ਡਰਾਈ ਕਫ ਦੇ ਲਈ ਵਿਓਲਾ ਇੱਕ ਪੈਡਕੋ ਕੰਪਨੀ ਦਾ ਆਉਂਦਾ ਹੈਗਾ, ਉਹ ਤੁਸੀਂ ਇਸਤੇਮਾਲ ਕਰ ਸਕਦੇ ਆ। ਬਾਕੀ ਸਟੋਬਲ ਵੀ ਬਹੁਤ ਚੰਗਾ ਹੈਗਾ ਆ, SVL ਕੰਪਨੀ ਦਾ। ਉਹਦੇ ਵਿੱਚ ਕਾਫੀ ਜਿਹੜੀਆਂ ਛਾਤੀ ਨੂੰ ਸਾਫ਼ ਕਰਨ ਵਾਲੀਆਂ ਰੇਸ਼ਾ ਦੀਆਂ ਦਵਾਈਆਂ ਪਾਈਆਂ ਹੋਈਆਂ, ਸਾਹ ਨੂੰ ਸੌਖਾ ਕਰਨ ਵਾਲੀਆਂ ਦਵਾਈਆਂ ਪਾਈਆਂ। ਇਸੇ ਤਰ੍ਹਾਂ ਕੋਐਕਸ ਜਿਹੜਾ ਭਾਰਗਵਾ ਫਾਈਟੋਲੈਗ ਦਾ, ਉਹ ਵੀ ਬਹੁਤ ਵਧੀਆ ਹੈਗਾ। ਅਤੇ ਇਸ ਤਰ੍ਹਾਂ ਹੋਰ ਵੀ ਕੰਪਨੀਆਂ ਦੇ ਕਾਫੀ ਵਧੀਆ ਜਿਹੜੇ ਕਫ ਸਿਰਪ ਆਉਂਦੇ ਆ, ਉਹਨਾਂ ਨੂੰ ਤੁਸੀਂ ਨਾਲ ਲੈ ਸਕਦੇ ਹੋ। ਉਹਦੇ ਨਾਲ ਲੈਣ ਦੇ ਨਾਲ ਬੰਦਾ ਜਿਹੜਾ ਠੀਕ ਹੋ ਜਾਂਦਾ।